स्वागत करती हैं तुहाडा अज दे साडे खास इमीग्रेशन शो स्टडी वीजा शो विच। अज असीं गल करन जा रहे हैं कैनेडा रिफ्यूजल्स बारे। जिद्दां कि असीं जानदे हैं कैनेडा ने बहुत वड्डे पैमाने ते रिफ्यूजल्स दित्तियां ने। सो सब तों पहला मैं स्वागत करूंगी बेल्स ओवरसीज दे एमडी मिस्टर कपिल भाटिया जी दा। सर तुहाडा स्वागत है शो विच। सर सब तों पहला मैं एक क्वेश्चन करना चाहूंगी कि जिद्दां कि सानूं पता कैनेडा ने बहुत वड्डे पैमाने ते रिफ्यूजल्स दित्तियां ने, इहनां पिछे की कारण है? देखो जी कैनेडा के पिछले रिफ्यूजल्स आई हैं उन्होंने मेजरली जोड़ा कारण से कि एक टाइमिंग गलत सी। जिदा कि हम कुछ अलग अलग थ्यूरीज चल रही हैं मार्केट के कि कैनेडा इलेक्शन से करके रिफ्यूजल्स दी गई हैं। कई तर्क कि हम क्योंकि उत्तर इलेक्शन तो बावजूद उत्तर की जी पब्लिक से नहीं चाहती सी कि उत्तर ज़्यादा स्टूडेंट्स आ, क्योंकि उन्होंने कितने ना कि लगता है कि जो पोलीटिकल पार्टीज ने कि उत्थे जिहड़े स्टूडेंट्स आते हैं उन्होंने जॉब उन्हों करके इफेक्ट होंगे। तीजा जिहड़ा कारण है कि कैनेडा ये चाहता नहीं सी कोविड के टाइम पर कि उत्थे ज़्यादा रश पाया जाए। होर भी थ्यूरीज अलग अलग चल रही हैं बट ये जिहड़ा एग्जैक्ट कारण इहदा इमीग्रेशन कैनेडा इमीग्रेशन नहीं दस सकती, असीं सिर्फ एक क्यास लवा सकते हैं। पर जिदा कि बच्चों जी रिफ्यूजल्स आई ये बहुत ज़्यादा माड़ी गल सी, सानू भी बच्चों बहुत ज़्यादा सिंपथी है कि उन्होंने कई बहुत अच्छे प्रोफाइल वाले बच्चे भी रिफ्यूज करते गए हैं। पर मैं बच्चों को कहना चाहता कि वो डीमोरलाइज ना हो क्योंकि हाले भी उन्होंने वीजा लग सकते हैं, वो तुम मैं दसागा भी कि किदा लग सकते हैं। ठीक है सर। सर एक मेरा सवाल थी कि बच्चों को किड़ी-किड़ी चीजों तो सावधान रहना चाहिए जब वो अपना वीजा अप्लाई करते हैं? हाँ जी, ये तुसी बहुत अच्छा क्वेश्चन पुट किया। देखो जो स्टूडेंट्स ने मेजरली देखो पहला सब तो पहला मैं कहना चाहता कि तुसी रेलेवेंट कोर्स लैना, रेलेवेंट कोर्स लो। एक प्रेजेंटेशन ताड़ी जी केस की है वो सही होनी चाहिए है। प्रेजेंटेशन का मतलब ताड़ी एस ओ पी बहुत स्ट्रोंग लगनी चाहिए है, जिहड़े ताड़े फॉर्म्स भी फिलअप होए ने वो बिल्कुल सही होन। तीसरा अगर ताड़ा गैप है तो गैप प्रूफ नूं भी चंगी तरह जस्टिफाइड होवे, उन्हों अच्छे तरीके नाल कीता जाए, ना कि सिर्फ एक एक्सपीरियंस सर्टिफिकेट लगाया जाए। उस तो बाद जिहड़े बच्चे भी नॉन एस डी एस अप्लाई कर रहे हैं उन्होंने मेरी स्पैशल रिक्वेस्ट भी है कि मैं तो हर बारी स्ट्रोंगली रिकमेंड भी करता कि उस फाइनैशियल स्ट्रोंग दिखाओ, अपना एक इनकम प्रूफ अच्छे दिखाओ। अगर तुम्हारी आई टी आर अच्छी उन्होंने प्रजेंट करो, अगर तुम्हारे बैंक बैलेंस है या एफ डी आर है उन्होंने भी तरीके प्रजेंट करो ताकि उन्होंने दस सको कि तुम फाइनैशियली स्ट्रोंग हो और उत्तर कैनेडा के एक जेन्युइन स्टूडेंट्स के तौर पर तुम अपनी स्टडी करोगे। उस तो बाद जो चीज़ा मैटर कर दी हैं और जिदा कि मैं दस चुका कि एस ओ पी बहुत स्ट्रोंग होनी चाहिए है और उस तो बावजूद भी जेडे टाइमिंग भी मैटर करती है। एक टाइमिंग कैनेडा के बहुत अच्छी जिदा मान लो कि हम अगर सपोज जनवरी इनटेक अपलाई कर रहे हो या फाइल दिसंबर लगा रहे हो, सितंबर इनटेक कर रहे हो, फाइल अगस्त लगा रहे हो, वो कितने ना कितने गलत है क्योंकि कैनेडा के मनिया जाता कि कोटा सिस्टम है, जो उन्हों का कोटा आलमोस्ट पूरा होने वाला होता तो वो ये रिफ्यूजल्स देंगे ने। तो इस करके कैनेडा के बिफोर टाइम अपनी फाइल अपलाई करो। जिदा कि जनवरी वाले स्टूडेंट्स ने उन्होंने चाहिए कि अपनी फाइलिंग जल्दी फाइल कर दें, अंबैसी लॉन्च कर करवा दें ताकि उन्होंने टाइमली रिजल्ट मिल सके और अंबैसी को भी प्रॉपर टाइम है क्योंकि अंबैसी भी अज की डेट के दो तो तीन महीने का टाइमिंग सिर्फ प्रोसैसिंग लगा रही है क्योंकि अंबैसी को भी बहुत ज़्यादा रश है। उन्होंने आलमोस्ट अगर देखे जाए 3 to 4 lakh फाइल पेंडिंग है अभी जिन्हों का उन्होंने रिजल्ट देना है। तो इस करके अंबैसी को भी तुम प्रॉपर टाइम दोगे अगर तुम बिफोर एंड फाइल लगा रहे हो वो भी चीज़ मैटर करती है। उस तो बाद भी कई होर कारण है जिदे कि अगर तुम कोर्स की जो मैं गल कर रहा कि अगर तुहाडा लो अकैडमिक्स है, लो आयल्स है, ठीक है, फिर तुम की करते हो अगर लो अकैडमिक्स है तुम जो मान लो तुहाडे मार्क्स मैच घट है तो रेलेवेंट प्रोग्राम लै रहे हो वो नहीं लैना, गलत है। और कई केसिस दे विच की हुंदा कि तुहाडा ओवरलैपिंग हुंदा, जिहड़े मॉड्यूल्स तुसी उत्ते पढ़ के गए हुंदे हो अगेन तुसी ओही मॉड्यूल्स फिर दोबारा शुरू उत्ते ले जिहड़ा तुसी प्रोग्राम लै रहे हो ओही मॉड्यूल ले हुंदे ने। तीसरा जिहड़ा मैं तुहानूं गैप दा दस्सिया, गैप दा की हुंदा कि तुसी जो तुहाडा तुसी को कोर्स लैन जा रहे हो प्लस तुसी पिछे जो पढ़िया उन्हां दोनों की रेलेवेंसी होनी चाहिए। गैप उस प्रूफ अगर तुसी गैप अगर तुहाडा हैगा भी है उहदे तुहाडी जॉब उस प्रोफाइल दे अकॉर्डिंगली होनी चाहिए दोनों नूं ताकि जस्टिफाई कर सके। और जिन्हों का लो आयल स्कोर है 2.5 के मैं कभी भी रिकमेंड नहीं करता स्टूडेंट्स को कि तुम अपना अपलाई भी करो कैनेडा। बहुत सारे स्टूडेंट्स जो साढ़े को भी आते हैं असं उन्होंने कही 2.5 फाइल ही नहीं अपलाई करते,
ਉਹਦਾ ਕਾਰਨ ਸਟੂਡੈਂਟਸ ਨਾਰਾਜ਼ ਹੋਏ ਨੇ ਸਾਨੂੰ ਕਹਿੰਦੇ ਨੇ ਕਿ ਫਲਾਣਾ ਕੰਸਲਟੈਂਟ ਕਰ ਰਿਹਾ ਉਹ ਧਮਕਾਣਾ ਕਰ ਰਿਹਾ ਤੇ ਮੈਂ ਉਹਨਾਂ ਨੂੰ ਇਹੀ ਜਵਾਬ ਦਿੰਦਾ ਕਿ ਤੁਸੀਂ ਉਹਨਾਂ ਕੋਲ ਕਰਵਾ ਲਓ ਪਰ ਮੇਰੀ ਅੱਜ ਵੀ ਤੁਹਾਨੂੰ ਸੁਜੈਸ਼ਨ ਹੈ ਸਿੰਸੀਅਰ ਸੁਜੈਸ਼ਨ ਹੈ ਕਿਉਂਕਿ ਬੈਲ ਸੋਰਸਿਸ ਹਮੇਸ਼ਾ ਵਿਸ਼ਵਾਸ ਕਰਦੀ ਕਿ ਬੱਚੇ ਨੂੰ ਹਮੇਸ਼ਾ ਜੈਨੂਇਨ ਤੇ ਅਥੈਂਟਿਕ ਇਨਫੋਰਮੇਸ਼ਨ ਦਿੱਤੀ ਜਾਏ ਤਾਂ ਕਿ ਉਹ ਸਟੂਡੈਂਟਸ ਦਾ ਕਰੀਅਰ ਬਣੇ ਨਾ ਕਿ ਉਹ ਰਿਫਿਊਜ਼ਲ ਹੋ ਕੇ ਆਪਣਾ ਕਰੀਅਰ ਖਰਾਬ ਕਰਕੇ ਟਾਈਮ ਪੈਸਾ ਖਰਾਬ ਕਰਕੇ ਬੈਠ ਜਾਏ ਤੇ ਅਸੀਂ ਆਪਣੇ ਥੋੜ੍ਹੇ ਜਿਹੇ ਪੈਸੇ ਲਾਲਚ ਕਰਕੇ ਕਦੇ ਵੀ ਨਹੀਂ ਕਰਦੇ ਔਰ ਜਿਹੜੇ ਇੱਕ ਸਾਡੇ ਮਨ ਵਾਲੇ ਸਟੂਡੈਂਟਸ ਹੈਗੇ ਨੇ ਪਹਿਲਾਂ ਤਾਂ ਮੈਂ ਇਹੀ ਅਪੀਲ ਕਰਦਾ ਸਾਰਿਆਂ ਨੂੰ 6E ਚ ਫਾਈਲ ਲਗਾਓ ਜੇ ਤੁਸੀਂ ਪਲੱਸ ਟੂ ਕੀਤੀ ਹੈ ਤੇ ਤੁਸੀਂ ਡਿਪਲੋਮਾ ਲਈ ਜਾ ਰਹੇ ਹੋ ਬੈਚਲਰਸ ਲਈ ਜਾ ਰਹੇ ਹੋ ਅਗਰ ਤੁਸੀਂ ਆਲਰੇਡੀ ਗ੍ਰੈਜੂਏਟ ਹੋ ਫਿਰ ਤੁਸੀਂ 6.5 ਓਵਰਆਲ ਨੋਟ ਲੈਸ ਦੈਨ 6 ਤੇ ਫਾਈਲ ਲਗਾਓ ਬਟ ਜੇ ਤੁਹਾਡੇ ਇੱਕ ਮੋਡਿਊਲ ਚੋਂ 5.5 ਹੈ ਜਾਂ ਤੁਹਾਡੇ ਅਕੈਡਮਿਕ ਸਲੋ ਨੇ ਜਾਂ ਤੁਹਾਡਾ ਅਗਰ ਗੈਪ ਵੀ ਹੈਗਾ ਪ੍ਰੋਫਾਈਲ ਦੇ ਵਿੱਚ ਫਿਰ ਤੁਸੀਂ ਟੋਰੋਂਟੋ ਵੈਨਕੂਵਰ ਮੇਨ ਜਗ੍ਹਾ ਤੇ ਨਾ ਅਪਲਾਈ ਕਰੋ ਥੋੜਾ ਰੀਜਨਲ ਏਰੀਆ ਚ ਜਾਓ ਕੈਨੇਡਾ ਨੇ ਬਹੁਤ ਅੱਛੇ ਪ੍ਰੋਗਰਾਮ ਸ਼ੁਰੂ ਕੀਤੇ ਹੋਏ AIPP ਅਟਲਾਂਟਿਕ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਜਿਹਦੇ ਵਿੱਚ ਕਿ 4 ਪ੍ਰੋਵਿੰਸਿਸ ਆਉਂਦੀਆਂ ਨੋਵਾ ਸਕੋਸ਼ੀਆ ਨਿਊ ਬ੍ਰਾਂਸਵਿਕ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਪ੍ਰਿੰਸ ਐਡਵਰਡ ਆਈਲੈਂਡ ਇਹਨਾਂ 4 ਪ੍ਰੋਵਿੰਸਿਸ ਦੇ ਵਿੱਚ ਬਹੁਤ ਅੱਛਾ ਰਿਜ਼ਲਟਸ ਮਿਲਦੇ ਨੇ ਸੈਕੰਡਰੀ ਕੈਨੇਡਾ ਨੇ ਜਿਹੜੇ RNIP ਏਰੀਆ ਸਪੈਸ਼ਲ ਸਿਲੈਕਟ ਕੀਤੇ ਕਿ ਜਿੱਥੇ ਪਾਪੂਲੇਸ਼ਨ ਘੱਟ ਹੈ ਅਗਰ ਤੁਸੀਂ ਉੱਥੇ ਅਪਲਾਈ ਕਰਦੇ ਹੋ ਨੈਚੁਰਲੀ ਤੁਹਾਡੇ ਵੀਜ਼ਾ ਚਾਂਸਸ ਬਹੁਤ ਬੈਟਰ ਰਹਿਣਗੇ ਪਰ ਸਟੂਡੈਂਟਸ ਕੀ ਕਰਦੇ ਨੇ ਉਹਨਾਂ ਦੀ ਪ੍ਰੈਫਰੈਂਸ ਕੀ ਹੁੰਦੀ ਹੈ ਕਿ ਸਾਡਾ ਟੋਰਾਂਟੋ ਵਾਸੀ ਦਾ ਪੁੱਤਰ ਹੈ ਜਾਂ ਤੁਹਾਡਾ ਫਰੈਂਡ ਹੈ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੈ ਵੈਂਕੂਵਰ 'ਚ ਵੀ ਕੋਈ ਰਿਸ਼ਤੇਦਾਰ ਹੈ ਉਹਦੇ ਚੱਕਰ 'ਚ ਉੱਥੇ ਅਪਲਾਈ ਕਰ ਦਿੰਦੇ ਨੇ ਅਤੇ ਬਾਅਦ 'ਚੋਂ ਰਿਫਿਊਜ਼ਲ ਦਾ ਸਾਹਮਣਾ ਕਰਦੇ ਨੇ ਇਹ ਸਾਰੇ ਕਾਰਨ ਹੈਗੇ ਨੇ ਜਿਹੜੇ ਰਿਫਿਊਜ਼ਲਸ ਦੇ ਮੇਨ ਕਾਰਨ ਨੇ ਜੀ ਸਰ ਸਰ ਇੱਕ ਮੈਂ ਤੁਹਾਨੂੰ ਸਵਾਲ ਕਰਨਾ ਚਾਹੂੰਗੀ ਕਿ ਜਿਹੜੇ ਬੱਚੇ ਫੰਡਸ ਦੀ ਗੱਲ ਕਰਦੇ ਨੇ ਕਿ ਫੰਡਸ ਦਿਖਾਉਣੇ ਕੈਨੇਡਾ 'ਚ ਕਿੰਨੇ ਕੁ ਇੰਪੋਰਟੈਂਟ ਨੇ ਦੇਖੋ ਮੈਂ ਪਿੱਛੇ IRCC ਦਾ ਵੈਬੀਨਾਰ ਹੋਇਆ ਸੀ ਉਹਦੇ ਵਿੱਚ ਉਹਨਾਂ ਨੇ ਸਪੈਸ਼ਲ ਕਿਹਾ ਸੀ ਕਿ ਅਸੀਂ ਫਾਈਨੈਂਸ਼ੀਅਲਸ ਨੂੰ ਬਹੁਤ ਇੰਪੋਰਟੈਂਸ ਦਿੰਦੇ ਹਾਂ ਔਰ ਜਿਹੜੇ ਤਾਂ ਨੋਨ SDS ਕੇਸ ਹੈ ਉਹਨਾਂ ਨੂੰ ਤਾਂ ਮੈਂ ਸਟਰੋਂਗਲੀ ਰਿਕਮੈਂਡ ਕਰਦਾ ਕਿ ਉਹ ਜ਼ਰੂਰ ਦਿਖਾਉਣ ਫਾਈਨੈਂਸ਼ੀਅਲਸ ਆਪਣਾ ਫਾਈਨਾਂਸ ਜ਼ਰੂਰ ਅੱਛਾ ਸ਼ੋ ਕਰਨ ਆਪਣੀ ਫੈਮਿਲੀ ਦੀ ਇਨਕਮ ਟੈਕਸ ਰਿਟਰਨਸ ਵੀ ਦਿਖਾਉਣ ਤਾਂ ਕਿ ਤੁਹਾਨੂੰ ਪਤਾ ਲੱਗੇ ਜੇ ਕੋਈ ਮੰਨ ਲਓ ਆਈਡੀਆ ਨਹੀਂ ਫਾਈਲ ਕਰ ਰਿਹਾ ਸਪੋਜ਼ ਐਗਰੀਕਲਚਰ ਇਨਕਮ ਹੈਗੀ ਹੈ ਤਾਂ ਵੀ ਤੁਸੀਂ ਦਾ ਸਰਟੀਫਿਕੇਟ ਲਗਾਓ ਔਰ ਉਸ ਤੋਂ ਬਾਅਦ ਅਗਰ ਤੁਹਾਡੀ ITR ਵੀ ਹੈਗੀ ਹੈ ਤਾਂ ਨਾਲ ITR ਵੀ ਲਗਾਓ ਤੇ ਉਹ ਆਪਣਾ ਫਾਈਨੈਂਸ਼ੀਅਲਸ ਅੱਛਾ ਦਿਖਾਓ ਜਿੰਨਾ ਤੁਸੀਂ ਫਾਈਨੈਂਸ਼ੀਅਲਸ ਅੱਛਾ ਦਿਖਾਓਗੇ ਨੋਨ SDS ਦੇ ਵਿੱਚ ਉਹਨਾਂ ਹੀ ਤੁਹਾਡੀ ਵੀਜ਼ਾ ਸਕਸੈਸ ਰੇਸ਼ੋ ਜ਼ਿਆਦਾ ਰਹੇਗੀ ਜੀ ਸਰ ਸਰ ਇੱਕ ਮੇਰਾ ਸਵਾਲ ਸੀ ਜਿੱਦਾਂ ਕਿ ਜਿਹੜੇ ਕੈਨੇਡਾ ਨੇ AIPs ਇਸ਼ੂ ਕੀਤੀਆਂ ਸੀ ਬੱਚਿਆਂ ਨੂੰ ਤੇ ਕਿਹਾ ਜਾ ਰਿਹਾ ਸੀ AIP ਦੇਣ ਤੋਂ ਬਾਅਦ ਉਹਨਾਂ ਦਾ ਵੀਜ਼ਾ 100% ਆਏਗਾ ਬਟ ਉਹਨਾਂ ਦੇ ਰਿਫਿਊਜ਼ਲਸ ਆ ਗਏ ਉਹਦੇ ਪਿੱਛੇ ਕੀ ਕਾਰਨ ਉਹਦਾ ਦੇਖੋ ਜੀ ਬਹੁਤ ਮਾੜੀ ਗੱਲ ਹੈ ਮੈਂ ਤਾਂ ਇਹ ਵੀ ਕਹਾਂਗਾ ਕਿ ਕੈਨੇਡਾ ਇਮੀਗ੍ਰੇਸ਼ਨ ਲਈ ਵੀ ਮਾੜੀ ਗੱਲ ਹੈ ਕਿ AIP ਤੋਂ ਬਾਅਦ ਰਿਫਿਊਜ਼ਲ ਨਹੀਂ ਦੇਣਾ ਚਾਹੀਦਾ ਕਿਉਂਕਿ ਇਹਨਾਂ ਨੇ ਦੋ ਆਪ ਹੀ ਕਿਹਾ ਸੀ ਕਿ ਕੈਨੇਡਾ ਨੇ ਐਲੀਜੀਬਿਲਟੀ ਐਡਮਿਸੀਬਿਲਟੀ ਐਲੀਜੀਬਿਲਟੀ ਦੇ ਵਿੱਚ ਕੀ ਤੁਹਾਡਾ ਸਾਰਾ ਕੁਝ ਚੈੱਕ ਕਰਕੇ ਹੀ ਤੁਹਾਨੂੰ AIP ਦਾਂਗੇ ਉਸ ਤੋਂ ਬਾਅਦ ਤੁਸੀਂ ਆਨਲਾਈਨ ਪ੍ਰੋਗਰਾਮ ਸਟਾਰਟ ਕਰ ਸਕਦੇ ਹੋ ਦੈਨ ਸੈਕਿੰਡ ਪਾਰਟ ਸਿਰਫ ਐਡਮਿਸੀਬਿਲਟੀ ਦਾ ਸੀਗਾ ਜਿਹਦੇ 'ਚ ਸਿਰਫ ਤੁਹਾਡੇ ਬਾਇਓਮੈਟ੍ਰਿਕਸ ਵਗੈਰਾ ਹੋਣੀ ਸੀ ਕਿ ਤੁਹਾਡਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ ਜਾਂ ਤੁਸੀਂ ਕੋਈ ਮੈਡੀਕਲ ਨਾਲ ਫਿੱਟ ਤਾਂ ਨਹੀਂ ਤੇ ਇਸ ਕਾਰਨ ਉਸ ਫਸਟ ਗਰਾਊਂਡ ਤੇ ਅਗਰ ਤੁਹਾਨੂੰ AIP ਮਿਲ ਗਈ ਹੋਈ ਹੈ ਤਾਂ ਤੁਹਾਡਾ ਰਾਈਟ ਹੈ ਵੈਸੇ ਵੀਜ਼ੇ ਦਾ ਮੈਂ ਬਹੁਤ ਸਾਰੇ ਸਟੂਡੈਂਟਸ ਨੂੰ ਗਾਈਡ ਕਰਦਾ ਕਿ ਅਗਰ ਤੁਹਾਡਾ AIP ਆਇਆ ਹੈ ਤੁਸੀਂ ਸਿੰਪਲ ਇੱਕ ਲੈਟਰ ਆਫ ਐਕਸਪਲੇਨੇਸ਼ਨ ਲਾ ਕੇ ਵੈਬ ਫਾਰਮ ਰੇਜ਼ ਕਰੋ ਕਈ ਸਟੂਡੈਂਟਸ ਦਾ ਉਸ ਤੋਂ ਬਾਅਦ ਹੀ ਵੀਜ਼ਾ ਆ ਗਿਆ ਜਾਂ ਰੀਲੌਂਚ ਕਰਨ ਫਾਈਲ ਔਰ ਉਹਦੇ ਵਿੱਚ ਸਪੈਸ਼ਲ ਚੀਜ਼ਾਂ ਮੈਂਸ਼ਨ ਕਰੋ ਅਗਰ ਤੁਸੀਂ ਆਨਲਾਈਨ ਪੜ੍ਹ ਚੁੱਕੇ ਹੋ ਤਾਂ ਆਪਣਾ ਜ਼ਰੂਰ ਟਰਾਂਸਕ੍ਰਿਪਟ ਵੀ ਨਾਲ ਲਗਾਓ ਟਰਾਂਸਕ੍ਰਿਪਟ ਦੇ ਨਾਲ ਨਾਲ ਇਹਨਾਂ ਨੂੰ ਲਿਖੋ ਕਿ ਕੈਨੇਡਾ ਗਵਰਨਮੈਂਟ ਨੇ ਕਿਹਾ ਸੀ ਕਿ ਐਲੀਜੀਬਿਲਟੀ ਔਰ ਐਡਮਿਸੀਬਿਲਟੀ ਵਾਲਾ ਪਾਰਟ ਕੀ ਐਲੀਜੀਬਿਲਟੀ ਤੁਸੀਂ ਆਲਰੇਡੀ ਚੈੱਕ ਕਰਕੇ AIP ਦਿੱਤੀ ਫਿਰ ਤੁਸੀਂ ਬਾਅਦ ਵਿੱਚ ਮੈਨੂੰ ਰਿਫਿਊਜ਼ਲ ਦਿੱਤੀ ਹੈ ਤੇ ਮੇਰਾ ਮਿਸਟੇਕ ਕੀ ਮੇਰਾ ਫਿਊਚਰ ਖਰਾਬ ਹੋ ਰਿਹਾ ਉਹ ਸਾਰੀ ਚੀਜ਼ ਮੈਂਸ਼ਨ ਕਰੋ ਤੇ ਉਸ ਤੋਂ ਬਾਅਦ ਦੁਬਾਰਾ ਲਗਾਓ ਫਾਈਲ ਮੈਨੂੰ ਉਮੀਦ ਹੈ ਕਿ AIP ਵਾਲੇ ਬਹੁਤ ਸਾਰੇ ਸਟੂਡੈਂਟਸ ਨੂੰ ਦੁਬਾਰਾ ਵੀ ਜਿਹਨਾਂ ਦੀ ਰਿਫਿਊਜ਼ਲ ਆਈ ਹੈ ਉਹਨਾਂ ਨੂੰ ਦੁਬਾਰਾ ਵੀ ਅਪਰੂਵਲ ਮਿਲੀ ਹੈ ਫਿਰ ਵੀ ਅਗਰ ਤੁਹਾਨੂੰ ਇਹਦੇ ਵਿੱਚ ਸਾਡੀ ਹੈਲਪ ਚਾਹੀਦੀ ਹੈ ਜ਼ਰੂਰ ਲੈ ਸਕਦੇ ਹੋ ਜੀ ਸਰ ਸਰ ਇੱਕ ਮੇਰਾ ਕੁਐਸਚਨ ਸੀ ਕਿ ਜਿੱਦਾਂ ਬੱਚਿਆਂ ਦੇ ਰਿਫਿਊਜ਼ਲਸ ਆਏ ਹੈ ਉਹ ਅੱਗੇ ਡੈਫਰਮੈਂਟ ਕਰਨ ਸੇਮ ਪ੍ਰੋਫਾਈਲ ਦੇ ਜਾਂ ਉਹ ਦੁਬਾਰਾ ਅਪਲਾਈ ਕਰਨ ਦੇਖੋ ਜਿਹੜਾ ਸਟੂਡੈਂਟਸ ਨੇ ਤਾਂ ਸਤੰਬਰ ਇਨਟੇਕ 'ਚ ਹੁਣ ਜਾਣਾ ਸੀਗਾ ਉਹਨਾਂ ਲਈ ਮੈਂ ਸਪੈਸ਼ਲ ਇੱਕ ਵੀਡੀਓ ਵੀ ਪਿੱਛੇ ਬਣਾਈ ਉਹ ਦੇਖ ਸਕਦੇ ਨੇ ਬੱਚੇ ਕਿ ਸਾਨੂੰ ਸਿਰਫ 12 ਮਿੰਟ ਦੇ ਵਿੱਚ ਅਸੀਂ ਦਿੱਲੀ ਇਮੀਗ੍ਰੇਸ਼ਨ ਨੂੰ ਮੇਲ ਕੀਤੀ ਸੀ 12 ਮਿੰਟ ਬਾਅਦ ਸਾਨੂੰ ਰਿਜ਼ਲਟ ਦੇ ਦਿੱਤਾ ਗਿਆ ਸੀ ਜਿਹੜੇ ਤਾਂ ਸਤੰਬਰ ਇਨਟੇਕ ਲਈ ਜਾ ਰਹੇ ਨੇ ਇਹ ਚੀਜ਼ ਕਿਊਬਿਕ ਵਾਲੇ ਸਟੂਡੈਂਟਸ ਦੇ ਐਪਲੀਕੇਬਲ ਨਹੀਂ ਹੈਗੀ ਕਿਊਬਿਕ ਵਾਲੇ ਸਟੂਡੈਂਟਸ ਆਪਣਾ ਵੈਬ ਫਾਰਮ ਰੇਜ਼ ਕਰਨ ਕਿ ਸਾਨੂੰ ਰਿਜ਼ਲਟ ਦਿੱਤਾ ਜਾਏਗਾ ਕੌਣ ਅਪਲਾਈ ਕਰੇ ਜਿਨ੍ਹਾਂ ਦੇ 90 ਡੇਜ਼ ਆਲਰੇਡੀ ਹੋ ਚੁੱਕੇ ਨੇ ਉਹ ਜ਼ਰੂਰ ਲਿਖਣ ਮੈਸੇਜ ਕਿ ਸਾਡਾ ਰਿਜ਼ਲਟਸ ਦਿੱਤਾ ਜਾਏ ਸੈਕੰਡਲੀ ਜਿਨ੍ਹਾਂ ਦਾ ਸਤੰਬਰ ਇਨਟੇਕ ਹੈ ਉਹ ਆਪਣੀ ਡੈਡਲਾਈਨ ਜ਼ਰੂਰ ਚੈੱਕ ਕਰਨ ਕਿ ਉਹਨਾਂ ਦੇ ਕਾਲਜਿਸ ਦੀ ਜਾਂ ਯੂਨੀਵਰਸਿਟੀ ਦੀ ਕਿਹੜੀ ਕਿਹੜੀ ਡੈਡਲਾਈਨ ਹੈ ਡੈਫਰ ਕਰਨ ਦੀ ਉਸ ਤੋਂ ਪਹਿਲਾਂ ਡੈਫਰ ਜ਼ਰੂਰ ਕਰ ਲੈਣ ਅਗਰ ਸਟੂਡੈਂਟਸ ਦਾ ਰਿਜ਼ਲਟਸ ਨਹੀਂ ਆਇਆ ਤਾਂ ਔਰ ਮੈਂ ਤਾਂ ਇਹੀ ਕਹਾਂਗਾ ਕਿ ਡੈਫਰਮੈਂਟ ਲਓ ਬਿਲਕੁਲ ਵੀ ਆਨਲਾਈਨ ਜੁਆਇਨ ਨਾ ਕਰੋ ਕਿਉਂਕਿ ਜੇ ਕੋਈ ਵੀ ਕਾਲਜ ਜਾਂ ਯੂਨੀਵਰਸਿਟੀ ਇੱਦਾਂ ਦੀ ਹੈਗੀ ਕਿ ਜਿਹੜੀ ਤੁਹਾਨੂੰ ਇਹ ਰਿਟਰਨ 'ਚ ਇੰਸ਼ੋਰੈਂਸ ਦੇ ਰਹੀ ਹੈ ਤੁਸੀਂ ਉਹਨਾਂ ਨੂੰ ਆਪਣੀ ਮੇਲ ਕਰੋ ਕਿ ਹਾਂਜੀ
फीस नहीं कटी जाएगी फिर तुम जरूर ऑनलाइन क्लासेस ज्वाइन करो, नहीं तो मैं जरूर स्टूडेंट्स को यही सजेस्ट करता कि तुम डेफरमेंट लो अपनी ऑनलाइन स्टडी ना ज्वाइन करो। जी सर, सर मेरा लास्ट क्वेश्चन ਤੁਹਾਡੇ ਤੋਂ ਇਹ ਹੈ ਕਿ ਬੈਂਕਸ ਓਵਰਸੀਜ਼ ਦੀ ਸਕਸੈਸ ਰੇਸ਼ੋ 100% ਹੈ, ਇਹਦੇ ਪਿੱਛੇ ਕਿੰਨੀ ਸੱਚਾਈ ਹੈ? ਦੇਖੋ ਗੱਲ ਇਹਦਾ ਕਿ ਮਾਰਕੀਟ ਦੇ ਵਿੱਚ ਨਾ ਬਹੁਤ ਸਾਰੇ ਹੋਲਸੇਲ ਏਜੰਟਸ ਹੈਗੇ ਨੇ। ਹੋਲਸੇਲ ਏਜੰਟਸ ਦਾ ਮਤਲਬ ਕਿ ਉਹ ਬਹੁਤ ਜ਼ਿਆਦਾ ਫਾਈਲਾਂ ਚੱਕਦੇ ਨੇ, ਉਹ ਦਿਖਾਉਂਦੇ ਕਿ ਅਸੀਂ 250 ਫਾਈਲ ਲਗਾਈ, 300 ਲਗਾਈ, 500 ਲਗਾਈ, ਬਟ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਕਿਧਰੇ ਨਾ ਕਿਧਰੇ ਤੁਹਾਡੇ ਨਾਲ ਜਸਟੀਫਾਈ ਨਹੀਂ ਕਰ ਪਾਉਂਦੇ, ਕਿਉਂਕਿ ਜਦੋਂ ਤੁਸੀਂ ਹੋਲਸੇਲ 'ਚ ਫਾਈਲਾਂ ਲੱਗਦੀਆਂ ਉੱਥੇ ਨਾ ਫਸੋ, ਆਪਣੇ ਭੇਟ ਚਾਲ ਤੋਂ ਬਚਣਾ ਚਾਹੀਦਾ ਸਟੂਡੈਂਟਸ ਨੂੰ। ਯਾਰ ਜੀ ਉੱਥੇ ਇੰਨੇ ਸਟੂਡੈਂਟ ਹੈ ਤੁਸੀਂ ਉੱਥੇ ਫਾਈਲ ਲਵਾ ਲਓ, ਬਿਲਕੁਲ ਵੀ ਨਾ ਲਓ, ਸਗੋਂ ਇੱਦਾਂ ਦੇ ਕੰਸਲਟੈਂਟਸ ਤੋਂ ਜਾਓ ਜਿਹੜੇ ਘੱਟ ਫਾਈਲਾਂ ਲਗਾਉਂਦੇ ਨੇ ਬਟ ਉਹ ਤੁਹਾਡੀ ਫਾਈਲ ਤੋਂ ਪੂਰਾ ਧਿਆਨ ਦੇ ਸਕਦੇ ਨੇ। ਸਾਡੀ ਜਿਹੜੀ ਜਿੱਥੋਂ ਤੱਕ ਬੈਲਸ ਓਵਰਸੀਜ਼ ਦਾ ਤਾਲੁਕ ਹੈ, ਅਸੀਂ ਮਹੀਨੇ ਦੇ 30-35 ਫਾਈਲਾਂ ਕਰਕੇ ਖੁਸ਼ ਹਾਂ। ਕਿਉਂ? ਕਿਉਂਕਿ ਅਸੀਂ ਉਹਨਾਂ ਪੂਰਾ ਜਸਟੀਫਾਈ ਕਰੀਦਾ, ਪਰ ਸਾਡੀ ਕੌਨਸ਼ੀਅਸ ਵੀ ਕਲੀਅਰ ਰਹਿੰਦੀ ਹੈ ਕਿ ਅਸੀਂ ਫਾਈਲ 'ਤੇ ਪੂਰੀ ਮਿਹਨਤ ਕਰੀਦੀ, ਪੂਰੀ ਜਾਨ ਲਗਾਈਦੀ ਕਿ ਬੱਚੇ ਨੂੰ ਵੀਜ਼ੇ ਤੱਕ ਪਹੁੰਚਾਈਏ। ਹੁਣ ਦੇਖੋ ਕਿ ਸਾਡਾ ਵੈਸੇ ਵੀ 3-tier ਸਿਸਟਮ ਰੱਖਿਆ ਹੋਇਆ ਸੀ ਫਾਈਲਿੰਗ ਦੇ ਵਿੱਚ। ਪਹਿਲਾਂ ਸਾਡੇ ਫਾਈਲਰ ਚੈੱਕ ਕਰਦੇ ਨੇ, ਫਾਈਲ ਪੂਰੀ ਬਣਾਉਂਦੇ ਨੇ, ਉਸ ਤੋਂ ਬਾਅਦ ਸਾਡੇ ਮੈਨੇਜਰ ਚੈੱਕ ਕਰਦੇ ਨੇ, ਠੀਕ ਹੈ, ਪਹਿਲਾਂ ਫਾਈਲਰ ਨੇ ਬਣਾ ਕੇ ਉਸ ਤੋਂ ਚੈੱਕ ਕੀਤੀ, ਮੈਨੇਜਰ ਨੇ ਚੈੱਕ ਕੀਤੀ, ਥਰਡ ਸਟੇਜ 'ਤੇ ਮੈਂ ਖੁਦ ਚੈੱਕ ਕਰਦਾ ਹਰ ਫਾਈਲ ਨੂੰ, ਹਰ SOP ਖੁਦ ਮੈਂ ਪੜ੍ਹਦਾ ਕਿ ਅਗਰ ਉਹਦੇ ਕੋਈ ਵੀ ਕਮੀ ਪੇਸ਼ੀ ਹੁੰਦੀ ਹੈ ਤਾਂ ਮੈਂ ਉਹਨੂੰ ਰਿਮੂਵ ਕਰਾਉਣਾ, ਜਿੰਨੀ ਦੇਰ ਤੱਕ ਮੇਰੀ ਸੈਟਿਸਫੈਕਸ਼ਨ ਨਹੀਂ ਹੁੰਦੀ ਅਸੀਂ ਫਾਈਲ ਨਹੀਂ ਲਾਂਚ ਕਰਨ ਦੇਈਦੀ। ਔਰ ਇਸ ਕਰਕੇ ਸਾਡਾ ਸਕਸੈਸ ਰੇਸ਼ੋ ਬੈਟਰ ਰਹਿੰਦਾ। ਔਰ ਬਿਲਕੁਲ ਵੀ ਹੋਲਸੇਲ ਏਜੰਟਾਂ ਕੋਲ ਨਾ ਜਾਓ, ਇਹੋ ਜਿਹੇ ਕੰਸਲਟੈਂਟ ਕੋਲ ਜਾਓ ਜਿਹੜਾ ਤੁਹਾਡੀ ਫਾਈਲ 'ਤੇ ਪੂਰੀ ਮਿਹਨਤ ਕਰੇਗਾ, ਤੁਹਾਨੂੰ ਪੂਰਾ ਰਿਵਰਟ ਦੇ ਰਿਹਾ। ਜੀ ਬਹੁਤ ਅੱਛਾ ਕੁਐਸਚਨ ਹੈ। ਜਿਹੜੇ ਵੀ ਸਟੂਡੈਂਟਸ ਰਿਫਿਊਜ਼ ਹੋਏ ਨੇ, ਪਹਿਲਾਂ ਉਹ ਆਪਣਾ ਕਾਰਨ ਡਿਟੈਕਟ ਕਰਨ, ਉਹ ਆਪਣਾ ਪ੍ਰੋਫਾਈਲ ਲੈ ਕੇ ਸਾਡੇ ਨਾਲ ਡਿਸਕਸ ਵੀ ਕਰ ਸਕਦੇ ਨੇ। ਸੈਕਿੰਡਲੀ ਮੈਂ ਉਹਨਾਂ ਨੂੰ ਜ਼ਰੂਰ ਕਹਾਂਗਾ ਕਿ ਸੇਮ ਪ੍ਰੋਫਾਈਲ 'ਤੇ ਆਪਣੀ ਫਾਈਲ ਨਾ ਲਗਾਓ, ਕਿਉਂਕਿ ਵੀਜ਼ਾ ਅਫਸਰ ਨੂੰ ਕਿਧਰੇ ਨਾ ਕਿਧਰੇ ਉਸ ਫਾਈਲ 'ਚ ਕੀ ਕਮੀ ਦਿਖੀ ਹੈ ਉਹ ਸਾਨੂੰ ਕੇਕਸ ਨੋਟਸ 'ਚ ਪਤਾ ਲੱਗ ਸਕਦੀ ਹੈ। ਦੇਖੋ ਜਿਹੜਾ ਤਾਂ ਉਹਨਾਂ ਨੇ ਰਿਫਿਊਜ਼ਲ ਲੈਟਰ ਦਾ ਜੈਨਰਿਕ ਰੀਜ਼ਨਸ ਉਹੀ ਦਿੱਤੇ ਹੁੰਦੇ, ਸਾਰਿਆਂ ਨੂੰ ਉਹੀ ਪ੍ਰਿੰਟ ਕਰ ਦਿੰਦੇ ਨੇ, ਠੀਕ ਹੈ, ਕਿ ਤੁਸੀਂ ਕੈਨੇਡਾ ਤੋਂ ਵਾਪਸ ਨਹੀਂ ਆਓਗੇ, ਅਸੀਂ ਸੈਟਿਸਫਾਈ ਨਹੀਂ ਹੈਗੇ, ਆਓਗੇ ਕਿ ਉਹਨਾਂ ਨੇ ਜੈਨਰਿਕ ਜੀ ਲਾਈਨ ਬਣਾਈ ਹੋਈ ਹੈ, ਬਟ ਉਹਦੇ 'ਚ ਸਾਰਾ ਕੁਝ ਮੈਂਸ਼ਨ ਕਰ ਦਿੰਦੇ ਨੇ। ਇਸ ਕਰਕੇ ਤੁਸੀਂ ਜਦੋਂ ਕੇਪਸ ਨੋਟਸ ਅਪਲਾਈ ਕਰਦੇ ਹੋ ਤਾਂ ਵੀਜ਼ਾ ਅਫਸਰ ਨੂੰ ਇਹ ਪਤਾ ਲੱਗਦਾ, ਸਾਨੂੰ ਪਤਾ ਲੱਗਦਾ ਕਿ ਵੀਜ਼ਾ ਅਫਸਰ ਨੇ ਕੀ ਕਮੀ ਦੇਖੀ ਹੈ, ਉਸ ਕਮੀ ਨੂੰ ਦੂਰ ਕਰਨ ਤੋਂ ਬਾਅਦ ਫਾਈਲ ਰੀਲੌਂਚ ਕਰੋ। ਜੇ ਤੁਸੀਂ ਸੇਮ ਪ੍ਰੋਫਾਈਲ ਦੇ ਦੁਆਰਾ ਅਗਰ ਤੁਸੀਂ ਫਾਈਲ ਲਗਾਉਂਦੇ ਹੋ ਤਾਂ ਉਹਦੇ 'ਚ ਫਿਰ ਤੁਹਾਡਾ ਡਿਸਕ ਹੈਗਾ ਕਿ ਤੁਹਾਡੀ ਫਿਰ ਦੁਬਾਰਾ ਵੀ ਰਿਫਿਊਜ਼ਲ ਆ ਸਕਦੀ ਹੈ। ਅਤੇ ਇਸ ਕਰਕੇ ਔਰ ਫਾਈਲ ਦੇ ਵਿੱਚ ਕਮੀ ਦੇਖੋ, ਸਪੋਜ਼ ਅਗਰ ਆਇਲਸ ਦੀ ਕਮੀ, ਤੁਸੀਂ 1.5 ਫਾਈਲ ਲਗਾਈ ਹੈ ਆਇਲਸ ਰਿਪੀਟ ਕਰੋ, ਅਗਰ ਤੁਹਾਡੇ ਅਕੈਡਮਿਕਸ ਲੋ ਹੈ ਤਾਂ ਉਸ ਜਗ੍ਹਾ ਦੁਬਾਰਾ ਅਪਲਾਈ ਨਾ ਕਰੋ, ਫਿਰ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ APP ਏਰੀਆ ਜਾਂ RNIP ਏਰੀਆ 'ਚ ਅਪਲਾਈ ਕਰੋ ਜਿੱਥੇ ਵੀਜ਼ਾ ਸਕਸੈਸ ਜ਼ਿਆਦਾ ਹੈਗੀ ਹੈ। ਉਸ ਤੋਂ ਬਾਅਦ ਜੇ ਤੁਹਾਡਾ ਗੈਪ ਪ੍ਰੂਫ ਅੱਛੀ ਤਰ੍ਹਾਂ ਨਹੀਂ ਪ੍ਰਜੈਂਟ ਕੀਤਾ ਗਿਆ ਫਾਈਲ ਦੇ ਵਿੱਚ ਅਤੇ ਉਹਨੂੰ ਅੱਛੀ ਤਰ੍ਹਾਂ ਪ੍ਰਜੈਂਟ ਕਰੋ। ਗੈਪ ਦੇ ਵਿੱਚ ਮੈਂ ਸਪੈਸ਼ਲੀ ਕਹਿਣਾ ਚਾਹੁੰਦਾ ਕੱਲੀ ਇਹ ਨਹੀਂ ਕਿ ਤੁਸੀਂ ਸਿਰਫ ਇੱਕ ਐਕਸਪੀਰੀਅੰਸ ਬਣਾਇਆ ਤਾਂ ਲਾ ਤਾ, ਨੋ, ਤੁਹਾਨੂੰ ਪਹਿਲਾਂ ਅਪੁਆਇੰਟਮੈਂਟ ਲੈਟਰ ਲਾਉਣੀ ਚਾਹੀਦੀ, ਜੇ ਤੁਹਾਡੀ ਵਿੱਚ 2-3 ਸਾਲ ਦਾ ਗੈਪ ਹੈ ਤਾਂ 1-2 ਸਾਲ ਬਾਅਦ ਅਪਰੇਜ਼ਲ ਲੈਟਰ ਲਾਉਣੀ ਚਾਹੀਦੀ ਹੈ, ਪ੍ਰੋਪਰ ਅਗਰ ਸੈਲਰੀ ਤੁਹਾਡੀ ਅਮਾਊਂਟ ਸੀ, ਅਕਾਊਂਟ ਸਟੇਟਮੈਂਟ ਲਾਉਣੀ ਚਾਹੀਦੀ, ਨਹੀਂ ਤਾਂ ਸੈਲਰੀ ਸਲਿਪਸ ਥਰੂ ਆਊਟ ਲਗਾਉਣੀਆਂ ਚਾਹੀਦੀਆਂ। ਉਸ ਤੋਂ ਬਾਅਦ ਅਗਰ ਤੁਹਾਡਾ ਉਸ ਜਿਸ ਜਗ੍ਹਾ ਜਿਹੜੀ ਕੰਪਨੀ 'ਚ ਤੁਸੀਂ ਕੰਮ ਕਰ ਰਹੇ ਸੀ ਉੱਥੇ ਦੀਆਂ ਕੁਛ ਅਗਰ ਫੋਟੋਜ਼ ਮਿਲ ਸਕਦੀਆਂ ਤੁਹਾਡੀ ਇਸ ਸੋਸ਼ਲ ਪ੍ਰੂਫ, ਉਹ ਵੀ ਨਾਲ ਲਗਾਉਣੀਆਂ ਚਾਹੀਦੀਆਂ ਅਤੇ ਉੱਥੇ ਕੰਮ ਕਰਦੇ ਹਾਂ ਜਾਂ ਉਸ ਕੰਪਨੀ ਦੇ ਵਿੱਚ ਵਰਕਿੰਗ ਦੀਆਂ। ਉਸ ਤੋਂ ਬਾਅਦ ਫਿਰ ਲਾਸਟ 'ਤੇ ਮੈਂ ਕਹਿੰਦਾ ਕਿ ਐਕਸਪੀਰੀਅੰਸ ਸਰਟੀਫਿਕੇਟ ਲਗਾਓ, ਔਰ ਉਸ ਚੀਜ਼ ਨੂੰ ਇਹਨਾਂ ਚੀਜ਼ਾਂ ਕਰਨ ਤੋਂ ਬਾਅਦ ਤੁਸੀਂ ਪਹੁੰਚ ਸਕਦੇ ਹੋ ਵੀਜ਼ੇ ਤੱਕ। ਸੈਕਿੰਡਲੀ ਅਗਰ ਆਪਣੀ SOP ਤੋਂ ਬਹੁਤ ਅੱਛਾ ਵਰਕ ਕਰਨ ਦੀ ਲੋੜ ਹੁੰਦੀ ਹੈ, ਉਹਦੇ ਉੱਤੇ ਕੋਈ ਰੈਡੀਮੇਡ ਮਟੀਰੀਅਲ ਲਾ ਚੁੱਕੋਗੇ, ਉਹੀ ਲਾਈਨਾਂ ਚੇਪੀ ਜਾਂਦੇ ਨੇ ਸਾਰੇ ਬੱਚਿਆਂ ਨੂੰ, ਉਹ ਵਾਲਾ ਕੰਮ ਨਾ ਹੋਵੇ, ਤੁਹਾਡੀ SOP ਸਪੈਸ਼ਲ ਇੱਕ ਪ੍ਰੋਫੈਸ਼ਨਲ ਕੋਲ ਲਿਖੀ ਜਾਵੇ ਅਤੇ ਉਹ ਤੁਹਾਡੇ ਹੀ ਪ੍ਰੋਫਾਈਲ ਦੇ ਅਕੋਰਡਿੰਗਲੀ ਲਿਖੀ ਜਾਵੇ ਅਤੇ ਉਹਦੇ SOP ਨੂੰ ਸਟੋਪ ਲਗਾਓਗੇ, ਉਹਦੇ ਨਾਲ ਵੀ ਵੀਜ਼ਾ ਨਿਕਲ ਸਕਦਾ। ਜਾਂ ਹੋਰ ਵੀ ਕੋਈ ਅਗਰ ਕੋਈ ਟੈਕਨੀਕਲ ਇਸ਼ੂਜ਼ ਹੁੰਦੇ ਕਈਆਂ ਦਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਗਰ ਤੁਹਾਡਾ ਕੋਰਸ ਇਰੈਲੇਵੈਂਟ ਹੈ ਜਾਂ ਤੁਹਾਡੇ ਜਿਹੜੇ ਵੀਕ ਜਿਹੜੇ ਸਬਜੈਕਟ 'ਚੋਂ ਮਾਰਕਸ ਘੱਟ ਸੀ ਉਹਦਾ ਤੁਹਾਨੂੰ ਰੈਲੇਵੈਂਟ ਕੋਰਸ ਲੈ ਦਿੱਤਾ ਗਿਆ ਤਾਂ ਵੀ, ਨਹੀਂ ਤਾਂ ਅਗਰ ਤੁਹਾਡੇ ਮਾਰਕਸ ਅਕੈਡਮਿਕ ਘੱਟ ਹੈ ਤੁਸੀਂ ਕੋਈ ਈਜ਼ੀ ਜਿਹਾ ਕੋਰਸ ਲਓ। ਕੋਰਸ ਦੀ ਸਿਲੈਕਸ਼ਨ ਵੀ ਬਹੁਤ ਜ਼ਰੂਰੀ ਹੈ, ਅਗਰ ਕੋਰਸ ਦੀ ਸਿਲੈਕਸ਼ਨ ਪਹਿਲੀ ਵਾਰੀ ਗਲਤ ਹੋ ਗਈ ਦੁਬਾਰਾ ਉਹਨੂੰ ਸਹੀ ਕਰੋ, ਅਤੇ ਜਿਹੜੀ ਤੁਹਾਡੀ ਜਿਹੜੀ ਸਪਾਰਟ 'ਤੇ ਤੁਹਾਡੀ ਕਮੀ ਹੈ ਉਹਨੂੰ ਦੂਰ ਕਰਨ ਤੋਂ ਬਾਅਦ ਫਾਈਲ ਆਓ। ਕਈਆਂ ਦੇ ਮੈਂ ਇਹਦੇ ਕੋਲ ਪਿੱਛੇ ਇੱਕ ਸਟੂਡੈਂਟ ਆਇਆ, ਉਹਦਾ ਬਹੁਤ ਅੱਛਾ ਪ੍ਰੋਫਾਈਲ ਸੀ, ਉਹਦੀ ਰਿਫਿਊਜ਼ਲ ਆਈ ਸੀ, ਜਦਕਿ ਉਹਦੇ 'ਚ ਸਿਰਫ ਇਹ ਸੀ ਕਿ ਇਹਨਾਂ ਨੇ ਆਪਣੀ ITR ਨਹੀਂ ਲਗਾਈ ਹੋਈ ਹੈ ਤਾਂ ਕਰਕੇ ਉਹਨਾਂ ਦੀ ਰਿਫਿਊਜ਼ਲ ਆ ਗਈ, ਹਾਲਾਂਕਿ SDS ਕੇਸ ਸੀਗਾ, ਕਿਉਂਕਿ ਉਹਨਾਂ ਨੇ ਸਪੈਸ਼ਲ SDS ਕੇਸ 'ਚ ਵੀ ਮੈਸੀ ਨੇ ਮੈਂਸ਼ਨ ਕੀਤਾ ਕਿ ਤੁਹਾਡੇ ਫਾਈਨੈਂਸ਼ੀਅਲ ਤੋਂ ਸੈਟਿਸਫਾਈਡ ਨਹੀਂ ਕਿ ਤੁਸੀਂ ਤੁਹਾਡਾ ਅਫੋਰਡ ਕਰ ਪਾਓਗੇ ਸਟੱਡੀ। ਇਸ ਕਰਕੇ ਉੱਥੇ ਉਹਨਾਂ ਨੇ ਕਿਉਂਕਿ ਸਪੋਰਟ ਆਫ ਐਫੀਡੈਵਿਟ ਵੀ ਨਹੀਂ ਲੱਗਾ ਸੀ ਨਾ ITR ਲੱਗੀ ਸੀ, ਅਤੇ ਮੈਂ ਈਵਨ SDS ਕੇਸਿਸ 'ਚ ਵੀ ਕਹਿੰਦਾ ਆਪਣੀ ITR ਦੇ ਅਗਰ ਤੁਹਾਡੇ ਕੋਲ ਫਾਈਨੈਂਸ਼ੀਅਲ ਜੈਨੂਅਨ ਹੈਗੇ ਨੇ ਉਹ ਵੀ ਨਾਲ ਲਗਾਓ। ਨੋਨ SDS 'ਚ ਤਾਂ ਮੈਂ ਇਹ ਕਹਿੰਦਾ ਹੀ ਕਿ ਹਾਈਲੀ ਰਿਕਮੈਂਡ ਕਰਦਾ ਕਿ ਉਹ ਲਗਾਉਣੇ ਜ਼ਰੂਰੀ ਹੈਗੇ ਨੇ, ਬਟ SDS 'ਚ ਵੀ ਅਗਰ ਤੁਸੀਂ ਦਿਖਾਉਂਦੇ ਹੋ ਤਾਂ ਦੈਟ ਵੁੱਡ ਬੀ ਦਾ ਬੈਟਰ ਥਿੰਗ।
फिर भी अगर थानू लगता है कि थोड़ा कोई क्वेश्चन रह गया है, बेल्स ओवरसीज हर सोशल नेटवर्क वैबसाइट पर अवेलेबल है, चाहे वह फेसबुक है, इंस्टाग्राम है या यूट्यूब है। तुम सानू कॉन्टैक्ट कर सकते हो, अपना कोई भी क्वेश्चन है तुम सानू डीएम भी कर सकते हो। थैंक यू सो मच। बेल्स ओवरसीज, visit us or call us for visa services. Follow us on our social handles for latest offers and updates.